वाहेगुरु साहिब जी, देखो भाई गुरकला आए मारन ओए। देखो भाई गुरकला आए मारन ओए। सिखा ने जंगल दे विच रात नूं दीवान सजा के गुरमता कीता कि हुण तुर्क फौजां दे नाल आमनो सामने होके हुण फैसला कीता जावे जां मर जाइए ते जां तुर्कां नूं मार दईए। उहदे वास्ते हथियार चंगे होने चाहिए हन, असला बरूद जमा होना चाहिए है, हरेक सिख दे कोल घोड़ा चाहिए है। गुरमता सुनाया गया सिखा खालसे नूं ते कई सिख फिर उठे हन, तुरकां दे डेरे का पता किया, तुरकां दीआं फौजां दे विच जा के भेस वटा के रल गए। रात नूं मौका वेख के सिखां ने तंबेले दे विचों घोड़े खोल के जकारे छड़दिआं होया सिख अपने डेरे दे विच आ गए। ते ये काम हुण फिर सिख नेता प्रति करन लग पए। गुरीला नीति दे नाल सिख तुरकां दे डेरे नूं लुटदे हन, रस्त पाणी लुटदे हन, असला बरूद लुटदे हन, धन दौलत लुटदे हन, घोड़े लुटदे हन, अते सिख इस तरीके नाल अपनी ताकत नूं वधाउंदे हन। भाई रतन सिंह जी कहिंदे देखो भाई गुर कला आए मारन होए। कहिंदे वेखो गुरु दी कला, मारन आए हन तुरक ते बहुत भारी फौज ली के मारन वास्ते आए हन, पर सिखां ने घट गिनती होण दे बावजूद भी गुरु दी कला अजिही वरती कि सिखां ने उन्हां नूं ही हरा दिता, उन्हां नूं ही मार मार दित्ती, ਉਹਨਾਂ ਦਾ ਹੀ ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ। ਤੇਉਂ ਮਾਰੇ ਖਾਲਸੇ ਤੁਰਕ ਘਨੇ ਤੇ ਜੋਏ। ਤੇਉਂ ਮਾਰੇ ਖਾਲਸੇ ਤੁਰਕ ਘਨੇ ਤੇ ਸੋਏ। ਤੇ ਇੱਧਰ ਜਦੋਂ ਤੁਰਕਾਂ ਦਾ ਨੁਕਸਾਨ ਹੋਇਆ, ਤੁਰਕਾਂ ਨੇ ਵੇਖਿਆ ਕਿ ਸਾਨੂੰ ਬਹੁਤ ਵੱਡਾ ਘਾਟਾ ਪਿਆ ਹੈ, ਸਾਡਾ ਅਸਲਾ ਬਰੂਦ ਘੋੜੇ ਜਾਇਦਾਦ ਸਾਰੀ ਲੁੱਟ ਕੇ ਲੈ ਗਏ ਹਨ, ਤੇ ਹੁਣ ਇਹਨਾਂ ਨੂੰ ਛੱਡਿਆ ਨਾ ਜਾਵੇ। ਤੁਰਕਾਂ ਨੇ ਫਿਰ ਭਾਰੀ ਫੌਜ ਲੈ ਕੇ ਤੇਉਂ ਮਾਰੇ ਖਾਲਸੇ, ਖਾਲਸੇ ਨੂੰ ਮਾਰਨ ਵਾਸਤੇ ਤੁਰਕ ਘਨੇ ਤੇ ਸੋਏ। ਤੁਰਕ ਜਿਹੜਾ ਭਾਰੀ ਗਿਣਤੀ ਦੇ ਵਿੱਚ ਫੌਜ ਲੈ ਕੇ ਸਿੱਖਾਂ ਨੂੰ ਮਾਰਨ ਵਾਸਤੇ ਘੇਰਾ ਪਾ ਕੇ ਵੱਖ ਵੱਖ ਡੇਰਿਆਂ ਉੱਤੇ ਜਿੱਥੇ ਜਿੱਥੇ ਖਾਲਸੇ ਦੇ ਡੇਰੇ ਲੱਗੇ ਹਨ ਹਮਲਾ ਕਰਦੇ ਹਨ। ਤੁਰਕ ਫੌਜ ਫਿਰ ਬਹੁਤੀ ਆਵੇ, ਬਹੁਤ ਭਾਰੀ ਫੌਜ ਲੈ ਕੇ ਤੁਰਕ ਇਸ ਵਾਰ ਆਏ ਹਨ। ਥੋੜੇ ਸਿੰਘ ਤੋਂ ਲੁਕ ਜਾਵੇ, ਥੋੜੇ ਸਿੰਘ ਤੋਂ ਤਹਿ ਲੁਕ ਜਾਵੇ। ਸਿੱਖ ਜਿੰਦੀ ਵਿੱਚ ਥੋੜੇ ਹਨ ਤੇ ਤੁਰਕਾਂ ਦੀ ਫੌਜ ਜ਼ਿਆਦੀ ਹੈ, ਤੇ ਇਸ ਕਰਕੇ ਸਿੱਖਾਂ ਨੇ ਫਿਰ ਫੈਸਲਾ ਕੀਤਾ ਕਿ ਇਸ ਵਕਤ ਹਜੇ ਜਿਹੜਾ ਲੜਿਆ ਨਾ ਜਾਵੇ, ਹਜੇ ਤਾਕਤ ਨੂੰ ਵਧਾਇਆ ਜਾਵੇ। ਤੇ ਸਿੱਖ ਫਿਰ ਜਿਹੜੇ ਜੰਗਲਾਂ ਦੇ ਵਿੱਚ ਝਾੜੀਆਂ ਦੇ ਵਿੱਚ ਦਿਨ ਵੇਲੇ ਲੁਕ ਜਾਂਦੇ ਹਨ, ਤੇ ਰਾਤ ਵੇਲੇ ਸਿੱਖ ਜਿਹੜੇ ਬਾਹਰ ਨਿਕਲਦੇ ਹਨ, ਕਿਉਂਕਿ ਥੋੜੇ ਸਿੰਘ ਸੋਤੇ ਲੁਕ ਜਾਵੇ। ਥੋੜੇ ਸਿੰਘ ਹੋਣ ਕਰਕੇ ਕਿਉਂਕਿ ਡੇਰੇ ਜਿਹੜੇ ਬਣੇ ਹੋਏ ਹਨ, ਜਥੇ ਬਣੇ ਹੋਏ ਹਨ, ਤੇ ਜਥਿਆਂ ਦੇ ਵਿੱਚ ਸਿੱਖਾਂ ਦੀ ਗਿਣਤੀ ਬਹੁਤ ਜ਼ਿਆਦਾ ਨਹੀਂ ਹੈ, ਥੋੜੀ ਥੋੜੀ ਗਿਣਤੀ ਹੈ, ਜਿਸ ਕਰਕੇ ਸਿੱਖਾਂ ਨੇ ਪੰਥ ਦਾ ਨਾਂ ਨੁਕਸਾਨ ਹੋਵੇ। ਇਸ ਕਰਕੇ ਸਿੱਖਾਂ ਨੇ ਜੰਗਲਾਂ ਦੇ ਵਿੱਚ ਲੁਕਣਾ ਹੀ ਸਹੀ ਸਮਝਿਆ। ਚਾਹਾਂ ਲੁਕੈ ਜੈ ਹੋਏ ਵੱਡ ਝੱਲ, ਤੇ ਲੁਕਦੇ ਉੱਥੇ ਹਨ ਜਿੱਥੇ ਝੱਲ ਜੰਗਲ ਬਹੁਤ ਸੰਘਣਾ ਹੈ, ਕਿਉਂਕਿ ਜੰਗਲ ਦੇ ਵਿੱਚ ਸਿੰਘਾਂ ਦਾ ਰਾਤ ਜਿਹੜਾ ਉਹ ਦਿਨ ਹੁੰਦਾ ਹੈ, ਤੇ ਦਿਨ ਜਿਹੜੀ ਉਹ ਰਾਤ ਹੁੰਦੀ ਹੈ, ਕਿਉਂਕਿ ਸਾਰਾ ਦਿਨ ਸਿੱਖਾਂ ਨੇ ਰਾਤ ਵਾਂਗੂ ਜੰਗਲਾਂ ਦੇ ਵਿੱਚ ਰਹਿਣਾ ਹੈ, ਤੇ ਦਿਨ ਵੇਲੇ ਜਦੋਂ ਰਾਤ ਪੈਣੀ ਹੈ, ਦਿਨ ਸਮਝ ਕੇ ਸਿੱਖ ਜੰਗਲਾਂ ਵਿੱਚੋਂ ਬਾਹਰ ਵਿਚਰਦੇ ਹਨ, ਤੇ ਜਿਹੜੇ ਤੁਰਕ ਹਨ ਉਹ ਘਣੇ ਜੰਗਲ ਦਾ ਰਸਤਾ ਨਾ ਪਤਾ ਹੋਣ ਕਰਕੇ, ਜੰਗਲ ਦੀ ਨਾ ਜਾਣਕਾਰੀ ਹੋਣ ਕਰਕੇ,
ਤੇ ਸਿੱਖ ਜਿਹੜੇ ਸਿੱਖਾਂ ਦੇ ਮਗਰ ਜਿਹੜੇ ਝੱਲਾ ਵਿੱਚ ਤੁਰਕ ਵੜਦੇ ਨਹੀਂ ਹਨ ਕਿਉਂਕਿ ਪਤਾ ਹੈ ਕਿ ਜੇ ਵੜੇ ਤੇ ਸਾਡਾ ਹੀ ਨੁਕਸਾਨ ਹੋਣਾ ਹੈ ਤੇ ਸਿੱਖ ਜਿਹੜੇ ਹਨ ਉਹ ਜੰਗਲ ਦੇ ਚੱਪੇ ਚੱਪੇ ਤੇ ਜਾਣੂ ਹਨ। ਰਾਤ ਸਿੰਘ ਹੋਏ ਬਹੁਤ ਹੁਸ਼ਿਆਰ, ਰਾਤ ਸਿੰਘ ਹੋਏ ਬਹੁਤ ਹੁਸ਼ਿਆਰ, ਕਿਉਂਕਿ ਸਿੱਖ ਜਿਹੜੇ ਖਿਡਾਰੀ ਬਹੁਤ ਤਗੜੇ ਹਨ। ਰਾਤ ਵੇਲੇ ਦਿਨ ਸਮਝ ਕੇ ਬਹੁਤ ਵੱਡਾ ਹਮਲਾ ਕਰਦੇ ਹਨ, ਬਹੁਤ ਵੱਡੀਆਂ ਮੱਲਾਂ ਮਾਰਦੇ ਹਨ ਤੇ ਦਿਨ ਵੇਲੇ ਸਿੱਖ ਜੰਗਲਾਂ ਦੇ ਵਿੱਚ ਗਿਣਤੀ ਥੋੜੀ ਹੋਣ ਕਰਕੇ ਆਰਾਮ ਕਰਦੇ ਹਨ। ਲੇਵੇ ਤੁਰਕਨ ਕੋ ਫਿਰ ਮਾਰ, ਲੇਵੇ ਤੁਰਕਨ ਕੋ ਫਿਰ ਮਾਰ, ਤੇ ਫਿਰ ਰਾਤ ਨੂੰ ਤੁਰਕਾਂ ਤੇ ਹਮਲਾ ਕਰਕੇ ਉਹਨਾਂ ਦੇ ਡੇਰਿਆਂ ਨੂੰ ਸਿੱਖ ਲੁੱਟ ਲੈਂਦੇ ਹਨ। ਦਿਨਵੇ ਤੁਰਕ ਬਹੁਤ ਮਿਲ ਧਾਵੇ, ਦਿਨਵੇ ਤੁਰਕ ਬਹੁਤ ਮਿਲ ਧਾਵੇ, ਤੇ ਦਿਨੇ ਤੁਰਕ ਜਿਹੜੇ ਸਿੱਖਾਂ ਨੂੰ ਮਾਰਨ ਨੂੰ ਕੋਸ਼ਿਸ਼ ਕਰਦੇ ਹਨ, ਤੁਰਕ ਜਿਹੜੇ ਸਿੱਖਾਂ ਨੂੰ ਲੱਭਦੇ ਫਿਰਦੇ ਹਨ, ਤੁਰਕ ਸਿੱਖਾਂ ਦਾ ਨੁਕਸਾਨ ਕਰਨਾ ਚਾਹੁੰਦੇ ਹਨ। ਪਰ ਦਿਨ ਵੇਲੇ ਸਿੱਖਾਂ ਜਿਹੜੇ ਹੱਥ ਵਿੱਚ ਨਹੀਂ ਆਉਂਦੇ, ਸੰਘਣੇ ਜੰਗਲ ਦੇ ਵਿੱਚ, ਝਾੜੀਆਂ ਦੇ ਵਿੱਚ, ਝੱਲਾਂ ਦੇ ਵਿੱਚ ਸਿੱਖ ਬੈਠੇ ਰਹਿੰਦੇ ਹਨ। ਲੁਕੇ ਸਿੰਘ ਤਿੰਨ ਹੱਥ ਨਾ ਆਵੇ, ਲੁਕੇ ਹੋਣ ਕਰਕੇ ਸਿੱਖ ਤੁਰਕਾਂ ਦੇ ਹੱਥ ਨਹੀਂ ਆਉਂਦੇ। ਤੁਰਕ ਸੋ ਡਰਦੇ ਬੜੇ ਨਾ ਝੱਲ, ਤੁਰਕ ਡਰਦਿਆਂ ਹੋਇਆ ਝੱਲਾਂ ਦੇ ਵਿੱਚ ਨਹੀਂ ਵੜਦੇ। ਝੜ ਬੜੇ ਸਿੰਘ ਮਾਰਨ ਰਲ, ਕਿਉਂਕਿ ਪਤਾ ਹੈ ਕਿ ਜੇ ਝੱਲਾਂ ਦੇ ਵਿੱਚ ਵੜੇ ਤੇ ਸਿੱਖਾਂ ਨੇ ਸਾਨੂੰ ਅੰਦਰੋਂ ਅੰਦਰੀ ਮਾਰ ਦੇਣਾ ਹੈ। ਝੱਲੋ ਸਿੰਘ ਤੋਂ ਬਾਹਰ ਜਾਵੇ, ਪਰ ਜਦੋਂ ਰਾਤ ਪੈਂਦੀ ਹੈ ਸਿੱਖ ਫਿਰ ਝੱਲਾਂ ਦੇ ਵਿੱਚੋਂ ਬਾਹਰ ਨਿਕਲਦੇ ਹਨ ਤੇ ਬਾਹਰ ਨਿਕਲ ਕੇ ਸਿੱਖ ਆਪਣੇ ਰਸਤ ਪਾਣੀ ਦਾ, ਆਪਣੇ ਹੋਰ ਡੇਰੇ ਨੂੰ ਲੁੱਟਣ ਦਾ, ਤਾਕਤ ਨੂੰ ਵਧਾਉਣ ਦਾ ਯਤਨ ਕਰਦੇ ਹਨ। ਤੁਰਕਨ ਫੌਜ ਦੂਰ ਸੁਣ ਪਾਵੇ, ਤੇ ਤੁਰਕ ਜਿਹੜੇ ਹਨ ਉਹ ਸਿੱਖਾਂ ਦੀ ਫੌਜ ਸੁਣਦੇ ਹਨ। ਜਦੋਂ ਰਾਤ ਨੂੰ ਸਿੱਖ ਬਾਹਰ ਨਿਕਲੇ ਹਨ ਤੇ ਤੁਰਕ ਜਿਹੜੇ ਹਮਲਾ ਕਰਦੇ ਹਿੰਮਤ ਨਹੀਂ ਕਰਦੇ ਰਾਤ ਨੂੰ, ਕਿਉਂਕਿ ਦਿਨ ਵੇਲੇ ਇੰਨੇ ਜ਼ਿਆਦਾ ਥੱਕ ਜਾਂਦੇ ਹਨ। ਤੁਰਕ ਸਿੱਖਾਂ ਨੂੰ ਲੱਭਦਿਆਂ ਹੋਇਆ ਤੇ ਰਾਤ ਨੂੰ ਸਿਰਫ ਉਹ ਆਰਾਮ ਹੀ ਕਰਦੇ ਹਨ। ਮਾਰਨ ਰਸਤੇ ਦਿੱਲੀ ਲਾਹੌਰ, ਮਾਰਨ ਰਸਤੇ ਦਿੱਲੀ ਲਾਹੌਰ, ਦਿੱਲੀ ਤੋਂ ਜਾਣ ਵਾਲਾ ਰਸਤਾ ਲਾਹੌਰ ਤੇ ਲਾਹੌਰ ਤੋਂ ਜਾਣ ਵਾਲਾ ਰਸਤਾ ਸਿੱਧਾ ਦਿੱਲੀ, ਜਿਹਨੂੰ ਜਰਨੈਲੀ ਸੜਕ ਕਿਹਾ ਜਾਂਦਾ ਹੈ ਉਸ ਵਕਤ, ਤੇ ਉਸ ਰਸਤੇ ਦੇ ਫਿਰ ਸਿੱਖ ਰਾਤ ਨੂੰ ਡੇਰੇ ਲਾਉਂਦੇ ਹਨ। ਤੇ ਜੇ ਕੋਈ ਰਾਤ ਨੂੰ ਤੁਰਕ ਜਿਹੜਾ ਦਿਖ ਪਵੇ ਜਾਂ ਪਤਾ ਲੱਗ ਜਾਵੇ ਕਿ ਫਲਾਣੀ ਜਗ੍ਹਾ ਤੇ ਤੁਰਕਾਂ ਦਾ ਅੱਜ ਡੇਰਾ ਲੱਗਾ ਹੈ, ਤੇ ਸਿੱਖ ਫਿਰ ਇਹਨਾਂ ਇਸ ਰੋਡ ਦੇ ਉੱਤੇ ਉਹਨਾਂ ਡੇਰਿਆਂ ਤੇ ਲੁੱਟਦੇ ਹਨ ਤੇ ਤੁਰਕਾਂ ਤੇ ਹਮਲਾ ਕਰਦੇ ਹਨ। ਕੋਈ ਮਾਰੇ ਰਾਹ ਪਿਸ਼ੌਰ, ਕੋਈ ਮਾਰੇ ਰਾਹ ਪਿਸ਼ੌਰ, ਤੇ ਕਈ ਸਿੱਖ ਜਥੇ ਬਣਾ ਕੇ ਪਿਸ਼ੌਰ ਦੇ ਇਲਾਕੇ ਨੂੰ ਮਾਰਦੇ ਹਨ, ਕਿਉਂਕਿ ਉਦੋਂ ਸਾਰੇ ਦਾ ਸਾਰਾ ਲਹਿੰਦਾ ਪੰਜਾਬ ਇਹ ਚੜ੍ਹਦੇ ਪੰਜਾਬ ਦਾ ਹਿੱਸਾ ਹੋਇਆ ਕਰਦਾ ਸੀ। ਇਹ ਤੇ 47 ਵੇਲੇ ਵੰਡ ਹੋਣ ਕਰਕੇ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਬਣ ਗਿਆ, ਪਰ ਉਸ ਵਕਤ ਇਹ ਸਾਰੇ ਦਾ ਸਾਰਾ ਪੰਜਾਬ ਦਾ ਹੀ ਹਿੱਸਾ ਸੀ। ਅੱਗੇ ਪਿੱਛੇ ਹੋਏ ਲੁੱਟੇ ਲਾਹੌਰ, ਅੱਗੇ ਪਿੱਛੇ ਹੋਏ ਲੁੱਟੇ ਲਾਹੌਰ, ਤੇ ਅੱਗਾ ਪਿੱਛਾ ਕਰਕੇ ਸਿੱਖ ਲਾਹੌਰ ਨੂੰ ਵੀ ਲੁੱਟ ਲੈਂਦੇ ਹਨ। ਲਾਹੌਰ ਦੇ ਸ਼ਹਿਰ ਦੀਆਂ ਗਲੀਆਂ ਤੇ ਜਾ ਕੇ ਮੱਲਾਂ ਮਾਰ ਆਉਂਦੇ ਹਨ ਤੇ ਆਲੇ ਦੁਆਲੇ ਦੇ ਵਿੱਚ ਤੇ ਸਿੱਖਾਂ ਨੇ ਬਹੁਤ ਜ਼ਿਆਦਾ ਆਤਮ ਚਾਈ ਹੋਏ ਸੀ। ਹਿਮਕਰ ਸਿੰਘ ਸਦਾਵੇ ਰੋਰ, ਹਿਮਕਰ ਸਿੰਘ ਮਚਾਵੇ ਰੋਰ, ਇਸ ਤਰੀਕੇ ਨਾਲ ਸਿੱਖਾਂ ਨੇ ਪੰਜਾਬ ਦੀ ਧਰਤੀ ਦੇ ਉੱਤੇ ਰੋਰ ਮਚਾਈ ਹੋਏ ਸੀ। ਤੋਰਾ ਸਿੰਘ ਸੋ ਮਾਝੇ ਨੂੰ ਕੱਢ ਦੇ, ਬੜੇ ਸੁਰਾਵੀ ਝੱਲ, ਕਿਉਂਕਿ ਆ ਜਿਹੜਾ ਸਿੰਘਾਂ ਦਾ ਇਲਾਕਾ ਸੀ, ਮਾਝੇ ਦਾ ਖਾਸ ਕਰਕੇ ਇਲਾਕਾ, ਪੰਜਾਬ ਦਾ ਖੇਤਰ ਜਿੱਥੇ ਬਹੁਤ ਜ਼ਿਆਦਾ ਸੂਰਮੇ ਹੋਏ ਹਨ, ਤੇ ਇਸ ਇਲਾਕੇ ਦੇ ਵਿੱਚੋਂ ਸਿੱਖਾਂ ਨੂੰ ਜਿਹੜਾ ਮਾਝਾ ਇਲਾਕਾ, ਅੰਮ੍ਰਿਤਸਰ ਦਾ ਇਲਾਕਾ, ਤਰਨ ਤਾਰਨ ਦਾ ਇਲਾਕਾ, ਕਿਉਂਕਿ ਉਦੋਂ ਤਰਨ ਤਾਰਨ ਅੰਮ੍ਰਿਤਸਰ ਦਾ ਹੀ ਹਿੱਸਾ ਹੋਇਆ ਕਰਦਾ ਸੀ, ਖੇਮ ਕਰਨ ਹੋ ਗਿਆ, ਇਹ ਸਾਰੇ ਦੇ ਸਾਰੇ ਇਲਾਕੇ ਜਿਹੜੇ ਸਿੱਖਾਂ ਨੂੰ ਛੱਡਣੇ ਪਏ ਤੇ ਖਾਸ ਕਰਕੇ ਰਾਵੀ ਦੇ ਝੱਲਾਂ ਦਾ ਸਹਾਰਾ ਲੈਣਾ ਪਿਆ। ਮਾਰ ਲੂਟ ਖਾ ਵਗਿਆ ਫਿਰੇ, ਰਾਖੇ ਮਿਲ ਕਰ ਗੱਲ, ਮਾਰ ਲੂਟ ਖਾਵਤ ਫਿਰੇ, ਰਾਖੇ ਮਿਲ ਕਰ ਗੱਲ। ਸਿੱਖਾਂ ਨੇ ਆਪਸ ਵਿੱਚ ਪਿਆਰ ਬੜਾ ਹੈ, ਤਾਲਮੇਲ ਬੜਾ ਹੈ, ਕਿਉਂਕਿ ਜਿਹੜੇ ਆਗੂ ਹਨ ਉਹ ਬੜੇ ਸਿਆਣੇ ਹਨ, ਆਗੂ ਬੜੇ ਸੂਝਵਾਨ ਹਨ,
ਤੇ ਆਗੂ ਸੂਝ ਹੋਣ ਵਾਲ ਕਰਕੇ ਸਾਰੇ ਸਿੱਖਾਂ ਦੇ ਵਿੱਚ ਤਾਲਮੇਲ ਹੈ, ਪ੍ਰੇਮ ਹੈ, ਪਿਆਰ ਹੈ, ਇਤਫਾਕ ਹੈ ਸਾਰਿਆਂ ਦੇ ਵਿੱਚ। ਤੇ ਜੋ ਫੈਸਲਾ ਸਿੱਖ ਆਗੂ ਕਰਦੇ ਹਨ ਉਸ ਫੈਸਲੇ ਨੂੰ ਸਾਰੇ ਬੜੇ ਪਿਆਰ ਨਾਲ ਮੰਨਦੇ ਹਨ। ਤੇ ਜੇ ਕਿਤੇ ਥੋੜੀ ਬਹੁਤੀ ਗੜਬੜ ਹੋਣ ਲੱਗਦੀ ਹੈ ਆਪਸ ਵਿੱਚ, ਕਿਉਂਕਿ ਕਈ ਵਿੱਚ ਗਰਮ ਖਿਆਲੀ ਵੀ ਹੁੰਦੇ ਹਨ, ਕਈ ਠੰਡੇ ਸੁਭਾਅ ਦੇ ਵੀ ਹੁੰਦੇ ਹਨ। ਸਤਿਗੁਰੂ ਜੀ ਦਾ ਬਾਣੀ ਦਾ ਇੱਕ ਵਚਨ ਵੀ ਬੜਾ ਪਿਆਰਾ ਹੈ, ਸਤਿਗੁਰੂ ਜੀ ਕਹਿੰਦੇ ਬਿਰਖੇ ਹੇਠ ਸਭ ਜੰਤੇ ਇਕੱਠੇ, ਇੱਕ ਤੱਤੇ ਇੱਕ ਬੋਲਣ ਬਿੱਠੇ। ਸਤਿਗੁਰੂ ਜੀ ਕਹਿੰਦੇ ਜਿਹੜਾ ਬਿਰਖ ਰੁੱਖ ਹੈ ਉਹਦੇ ਉੱਤੇ ਜਦੋਂ ਪੰਛੀ ਆ ਕੇ ਬੈਠਦੇ ਨੇ, ਕਈ ਮਿੱਠੇ ਸੁਭਾਅ ਦੇ ਹੁੰਦੇ ਹਨ ਕੋਇਲ ਵਰਗੇ, ਤੇ ਕਈ ਕੌੜੇ ਸੁਭਾਅ ਦੇ ਹੁੰਦੇ ਹਨ ਕਾਂ ਵਰਗੇ। ਕਹਿੰਦੇ ਆ ਸੰਸਾਰ ਇੱਕ ਬਿਰਖ ਦੀ ਨਿਆਈ ਹੈ, ਜਿਹਦੇ ਵਿੱਚ ਪ੍ਰਮਾਤਮਾ ਨੇ ਕੁਝ ਗਰਮ ਸੁਭਾਅ ਦੇ ਮਨੁੱਖ ਪੈਦਾ ਕੀਤੇ ਹਨ ਤੇ ਕੁਝ ਠੰਡੇ ਸੁਭਾਅ ਦੇ ਮਨੁੱਖ ਪੈਦਾ ਕੀਤੇ ਹਨ, ਤੇ ਸਿੱਖ ਇਕੱਠੇ ਰਹਿੰਦੇ ਹਨ ਤੇ ਕੁਝ ਥੋੜਾ ਜਿਹਾ ਵਿੱਚ ਗਰਮ ਸੁਭਾਅ ਦੇ ਹੋਣ ਕਰਕੇ ਤਾਲਮੇਲ ਜਿਹੜਾ ਥੋੜਾ ਵਿਗੜ ਜਾਂਦਾ ਹੈ। ਵਿਗੜ ਕਰਕੇ ਉਹ ਥੋੜੀ ਬਹੁਤੀ ਖਿੱਜ ਹੁੰਦੀ ਹੈ, ਕਿਉਂਕਿ ਇਹ ਆਮ ਜੀ ਗੱਲ ਹੈ ਕਿ ਜਿੱਥੇ ਇੰਨਾ ਜ਼ਿਆਦਾ ਇਕੱਠ ਹੋਵੇ, ਇੰਨੇ ਜ਼ਿਆਦਾ ਸਿੱਖ ਰਹਿੰਦੇ ਹੋਣ ਜਾਂ ਇੰਨੇ ਜ਼ਿਆਦਾ ਮਨੁੱਖ ਰਹਿੰਦੇ ਹੋਣ, ਇਹੋ ਜਿਹਾ ਜਿਹੜਾ ਝਗੜਾ ਆਮ ਜੀ ਗੱਲ ਹੈ। ਪਰ ਜਿਹੜਾ ਸੂਝਵਾਨ ਸਿੱਖ ਦਾ ਜਿਹੜਾ ਆਗੂ ਹੈ ਉਹ ਇਸ ਚੀਜ਼ ਨੂੰ ਬੜੇ ਧਿਆਨ ਦੇ ਨਾਲ, ਬੜੀ ਸਮਝਦਾਰੀ ਨਾਲ ਕੰਟਰੋਲ ਕਰ ਲੈਂਦਾ ਹੈ, ਜਿਹਦੇ ਕਰਕੇ ਉਸ ਝਗੜੇ ਨੂੰ ਵਧਣ ਨਹੀਂ ਦਿੰਦਾ ਤੇ ਫਿਰ ਪਿਆਰ ਦੇ ਵਿੱਚ ਤਬਦੀਲ ਕਰ ਦਿੰਦਾ। ਇਹ ਸਿਆਣੇ ਆਗੂ ਦੀ ਜਿਹੜੀ ਤਰੀਕਾ ਹੁੰਦਾ ਹੈ, ਤੇ ਖਾਸ ਕਰਕੇ ਨਵਾਬ ਕਪੂਰ ਸਿੰਘ ਜੀ ਉਹਨਾਂ ਦੇ ਸਮੇਂ ਵੇਲੇ ਸਿੱਖਾਂ ਵਿੱਚ ਬਹੁਤ ਜ਼ਿਆਦਾ ਪ੍ਰੇਮ ਰਿਹਾ ਹੈ, ਪਿਆਰ ਰਿਹਾ ਹੈ ਆਪਸ ਵਿੱਚ। ਤੇ ਸਿੱਖ ਮਾਰ ਲੂਟ ਖਾਵਤ ਫਿਰੈ, ਸਿੱਖ ਜਿਹੜੀਆਂ ਮੱਲਾਂ ਮਾਰਦੇ ਹਨ, ਲੁੱਟ ਮਚਾਉਂਦੇ ਹਨ ਅਤੇ ਆਪਣੀ ਪੇਟ ਪੂਰਤੀ ਕਰਦੇ ਹਨ, ਜੀਵਨ ਗੁਜ਼ਾਰਦੇ ਹਨ, ਰੱਖੇ ਮਿਲ ਕਰ ਗੱਲ ਤੇ ਆਪਸ ਵਿੱਚ ਮਿਲਾਪ ਰੱਖਦੇ ਹਨ, ਮਿਲ ਕੇ ਰਹਿੰਦੇ ਹਨ, ਤਾਲਮੇਲ ਦੁਸਾਰਿਆਂ ਦੇ ਵਿੱਚ ਬੜਾ ਪੱਧਰਾ ਰਹਿੰਦਾ ਹੈ। ਇਸੀ ਭਾਤ ਸਿੰਘ ਗੁਜ਼ਰ ਕਰਾਈ, ਇਸ ਤਰੀਕੇ ਨਾਲ ਸਿੱਖਾਂ ਆਪਣੇ ਨਿਰਵਾਹ ਚਲਾਉਂਦੇ ਹਨ, ਗੁਜ਼ਾਰਾ ਕਰਦੇ ਹਨ, ਜੀਵਨ ਨੂੰ ਗੁਜ਼ਾਰਦੇ ਹਨ। ਫੌਜ ਘਣੀ ਲੱਖ ਨੱਟ ਪੀ ਜਾਈ, ਜਦੋਂ ਭਾਰੀ ਫੌਜ ਆਉਂਦੀ ਹੈ ਤੇ ਸਿੱਖਾਂ ਦੇ ਜਥੇ ਵਿੱਚ ਘੱਟ ਗਿਣਤੀ ਹੋਣ ਕਰਕੇ ਸਿੱਖ ਫਿਰ ਜੰਗਲਾਂ ਬੇਲਿਆਂ ਦਾ ਹੀ ਸਹਾਰਾ ਲੈਂਦੇ ਹਨ। ਮਾਰ ਕਾਫਲੇ ਲੇਵੇ ਭਾਰੀ, ਮਾਰ ਕਾਫਲੇ ਲੇਵੇ ਭਾਰੀ, ਤੇ ਜਦੋਂ ਸਿੱਖਾਂ ਦੀ ਗਿਣਤੀ ਜ਼ਿਆਦਾ ਹੁੰਦੀ ਹੈ ਤਾਂ ਫਿਰ ਸਿੱਖ ਵੇਖਦੇ ਨੇ ਕਿ ਅਗਲੇ ਬੰਨੇ ਤੁਰਕਾਂ ਦੀ ਗਿਣਤੀ ਕਿੰਨੀ ਹੈ, ਫਿਰ ਜਿਹੜੇ ਸਿੱਖ ਤੋਂ ਟੁੱਟ ਕੇ ਪੈ ਜਾਂਦੇ ਹਨ ਅਤੇ ਉਸ ਕਾਫਲੇ ਨੂੰ ਮਾਰ ਦਿੰਦੇ ਹਨ, ਭਜਾ ਦਿੰਦੇ ਹਨ, ਲੁੱਟ ਲੈਂਦੇ ਹਨ। ਲਾਹੌਰ ਗਿਰਦ ਤਿੰਨ ਦਇਓ ਉਜਾਰੀ, ਲਾਹੌਰ ਗਿਰਦ ਤਿੰਨ ਦਇਓ ਉਜਾਰੀ, ਤੇ ਲਾਹੌਰੇ ਦਾ ਚਾਰ ਚਫੇਰਾ ਚੌਗਿਰਦਾ ਉਧਰ ਦੇ ਸਾਰੇ ਬੰਨੇ ਲਾਹੌਰ ਦੇ ਵਿੱਚ ਸਿੱਖਾਂ ਨੇ ਬਹੁਤ ਜਿਹੜਾ ਵਾ ਉਹ ਲੁੱਟ ਮਚਾਈ ਹੋਈ ਸੀ, ਤੇ ਸਾਰੇ ਦੇ ਸਾਰੇ ਤੁਰਕ ਜਿਹੜੇ ਸਨ ਉਹ ਤੁਰਕ ਸਿੱਖਾਂ ਤੋਂ ਬੜੇ ਉਧਰਲੇ ਇਲਾਕੇ ਵਿੱਚ ਡਰਦੇ ਸਨ। ਦੇਖ ਤੁਰਕਣ ਕੋ ਲਾਗੇ ਆਗ, ਤੇ ਜਦੋਂ ਸਿੱਖਾਂ ਦੀਆਂ ਏਦਾਂ ਦੀਆਂ ਮੱਲਾਂ ਦੀ ਗੱਲ ਸੁਣਦੇ ਹਨ ਤੁਰਕ ਕਿ ਫਲਾਣੀ ਜਗ੍ਹਾ ਸਿੱਖਾਂ ਨੇ ਆਹ ਕਾਰਨਾਮਾ ਕਰ ਦਿੱਤਾ, ਫਲਾਣੀ ਜਗ੍ਹਾ ਤੇ ਸਿੱਖਾਂ ਨੇ ਲੁੱਟ ਲਿਆ, ਫਲਾਣੀ ਜਗ੍ਹਾ ਤੋਂ ਮਾਲ ਲੁੱਟ ਲਿਆ, ਰਸਤ ਲੁੱਟ ਲਈ, ਤੇ ਤੁਰਕਾਂ ਨੂੰ ਇਸ ਗੱਲ ਦੀ ਬੜੀ ਅੱਗ ਲੱਗਦੀ ਹੈ। ਮਾਰੇ ਸਿੰਘਣ ਗੈਲੇ ਲਾਗ, ਤੇ ਤੁਰਕ ਜਿਹੜੇ ਹਨ ਸਿੱਖਾਂ ਨੂੰ ਮਾਰਨ ਵਾਸਤੇ ਫਿਰ ਮੋਰਚਾ ਬੰਦੀ ਕਰਦੇ ਹਨ ਕਿ ਕਿਸੇ ਨਾ ਕਿਸੇ ਤਰੀਕੇ ਇਹਨਾਂ ਨੂੰ ਮਾਰਿਆ ਜਾਵੇ। ਮੁੜ ਮੁੜ ਲੁਕ ਲੁਕ ਸਿੰਘ ਸੋ ਲੜੈ, ਤੇ ਸਿੱਖ ਜਿਹੜੇ ਬੜੇ ਢੰਗ ਤਰੀਕੇ ਨਾਲ ਲੜਦੇ ਹਨ, ਭੱਜਦੇ ਹੋਇਆ ਮੁੜਦੇ ਹਨ, ਲੜਦੇ ਹਨ ਅਤੇ ਫਿਰ ਲੁਕ ਜਾਂਦੇ ਹਨ, ਜਿਹਦੇ ਕਰਕੇ ਤੁਰਕਾਂ ਦੇ ਹੱਥ ਸਿੱਖ ਨਹੀਂ ਆਉਂਦੇ। ਬਹੁਤਨ ਸੋ ਕਿਆ ਥੋੜੇ ਕਰੇ, ਕਿਉਂਕਿ ਇਹ ਤੇ ਆਪ ਜੀ ਗੱਲ ਹੈ ਕਿ ਬਹੁਤਿਆਂ ਸਾਹਮਣੇ ਥੋੜਿਆਂ ਦੀ ਜਿਹੜੀ ਬਾਹ ਨਹੀਂ ਚੱਲਦੀ ਹੁੰਦੀ। ਦਸ ਹੋਣ ਇੱਕ ਬੰਨੇ ਤੇ ਇੱਕ ਬੰਨੇ ਦੋ ਹੋਣ ਤੇ ਦੋਵਾਂ ਦਾ ਜਿੱਤਣਾ ਔਖਾ ਹੁੰਦਾ ਹੈ, ਪਰ ਸਿੱਖ ਘੱਟ ਗਿਣਤੀ ਦੇ ਹੋਣ ਦੇ ਬਾਵਜੂਦ ਵੀ ਜਿਹੜੇ ਸਿੱਖਾਂ ਨੇ ਕਈ ਮੱਲਾਂ ਮਾਰੀਆਂ ਹਨ ਜਿਹਦੇ ਕਰਕੇ ਤੁਰਕਾਂ ਦੀ ਪੇਸ਼ ਨਹੀਂ ਜਾਣ ਦਿੱਤੀ। ਰਾਹੇ ਜਖੀਰੋ ਸਿੰਘਣ ਪਾਸ, ਤੇ ਉਸ ਸਮੇਂ ਸਿੱਖਾਂ ਦੇ ਕੋਲ ਜਖੀਰੇ ਤੋਂ ਭਾਵ ਹੈ ਕਿ ਕੋਈ ਕਿਲਾ, ਏਦਾਂ ਦਾ ਕੋਈ ਕਿਲਾ ਵੀ ਨਹੀਂ ਹੈਗਾ ਜਿਹਦੇ ਵਿੱਚ ਸਿੱਖ ਮੋਰਚਾ ਬੰਦੀ ਕਰ ਸਕਣ,
ਜਿਹਦੇ ਵਿੱਚ ਬਰੂਦ ਜਮ੍ਹਾਂ ਕਰ ਸਕਣ, ਜਿਹਦੇ ਵਿੱਚ ਖਾਣ ਪੀਣ ਵਾਸਤੇ ਰਸਤ ਜਮ੍ਹਾਂ ਕਰ ਸਕਣ, ਕਿਉਂਕਿ ਜੰਗਲਾਂ ਬੇਲਿਆਂ ਦੇ ਵਿੱਚ ਰਹਿੰਦੇ ਹਨ ਤੇ ਏਦਾਂ ਦਾ ਕੋਈ ਵੀ ਕਲਾ ਸਿੱਖਾਂ ਦੇ ਕੋਲ ਨਹੀਂ ਹੈਗਾ। ਸ਼ਸਤਰ ਬਸਤਰ ਹੀਣ ਸੋ ਖਾਸ, ਸ਼ਸਤਰ ਬਸਤਰ ਹੀਣ ਸੋ ਖਾਸ, ਤੇ ਨਾ ਹੀ ਸਿੱਖਾਂ ਦੇ ਕੋਲ ਕੋਈ ਸ਼ਸਤਰ ਚੰਗਾ ਹੈ, ਨਾ ਕੋਈ ਚੰਗੇ ਬਸਤਰ ਹਨ, ਭਾਵ ਕੀ ਬਹੁਤ ਦਰਮਾਨਾ ਜਿਹਾ ਫਕੀਰਾਂ ਜਿਹਾ ਬੜਾ ਲਿਬਾਸ ਪਹਿਨਦੇ ਹਨ, ਸਾਦੇ ਜੇ ਕੱਪੜੇ ਅਤੇ ਸ਼ਸਤਰ ਵੀ ਜਿਹੜੇ ਕੋਈ ਬਹੁਤੇ ਵਧੀਆ ਨਹੀਂ ਹੈਗੇ। ਨਾਗੇ ਖਰੇ ਔਰ ਭੁੱਖੇ ਪਿਆਸੇ, ਨਾਗੇ ਖਰੇ ਔਰ ਭੁੱਖੇ ਪਿਆਸੇ, ਨੰਗੇ ਰਹਿੰਦੇ ਹਨ ਤਕਰੀਬ, ਨੰਗੇ ਤੋਂ ਭਾਵ ਕੀ ਬਹੁਤ ਸਾਦੇ ਜੇ ਕੱਪੜੇ ਪਾਉਂਦੇ ਹਨ, ਜਿਨ੍ਹਾਂ ਨਾਲ ਗੁਜ਼ਾਰਾ ਹੁੰਦਾ ਹੈ, ਸਿੱਤਾ ਤਨ ਢੱਕਿਆ ਜਾਂਦਾ ਹੈ, ਅਤੇ ਖਾਣ ਪੀਣ ਵਾਸਤੇ ਵੀ ਕੋਈ ਬਹੁਤਾ ਸਰਸਤ ਪਾਣੀ ਨਹੀਂ ਹੈਗਾ। ਦਾਰੂ ਸਿੱਕਾ ਨੈ ਕਛ ਪਾਸੇ, ਦਾਰੂ ਸਿੱਕਾ ਨੈ ਕਛ ਪਾਸੇ, ਨਾ ਦਾਰੂ ਹੈ ਕੋਈ, ਨਾ ਸਿੱਕਾ ਹੈ, ਨਾ ਬਰੂਦ ਹੈ, ਨਾ ਕੋਈ ਅਸਲਾ ਕੋਈ ਏਦਾਂ ਦਾ ਹੈ ਜਿਹਦੇ ਨਾਲ ਮੁਕਾਬਲਾ ਵਾਵਾ ਲੰਬਾ ਕਰ ਸਕਣ। ਆਟ ਪਟਨ ਬਾਜ਼ਾਰ ਸੁਨਾਹੀ, ਆਟ ਪਟਨ ਬਾਜ਼ਾਰ ਸੁਨਾਹੀ, ਤੇ ਨਾ ਹੀ ਸਿੱਖਾਂ ਦੇ ਕੋਈ ਬਾਜ਼ਾਰ ਹਨ, ਨਾ ਹੀ ਕੋਈ ਹੱਟ ਹੈ, ਹੱਟੀ ਹੈ, ਤੇ ਨਾ ਹੀ ਕੋਈ ਸਿੱਖ ਜਿਹੜਾ ਅਜਿਹਾ ਵਪਾਰ ਕਰ ਸਕਦੇ ਹਨ ਉਹਨਾਂ ਦਿਨਾਂ ਵਿੱਚ ਕਿ ਅਸਲਾ ਬਰੂਦ ਹੀ ਖਰੀਦਿਆ ਜਾ ਸਕੇ, ਅਸਲਾ ਬਰੂਦ ਹੀ ਜਿਹੜਾ ਉਹ ਜਮ੍ਹਾਂ ਕਰ ਲਿਆ ਜਾਵੇ, ਜਿਸ ਕਰਕੇ ਇੱਕੋ ਇੱਕ ਢੰਗ ਤਰੀਕਾ ਹੈ ਕਿ ਤੁਰਕਾਂ ਨੂੰ ਹੀ ਸੰਤੁਲਟਿਆ ਜਾਵੇ, ਉਹਨਾਂ ਦਾ ਹੀ ਰਸਤ ਪਾਣੀ ਖੋਇਆ ਜਾਵੇ, ਉਹਨਾਂ ਦਾ ਹੀ ਅਸਲਾ ਬਰੂਦ ਖੋਇਆ ਜਾਵੇ, ਹੋਰ ਕੋਈ ਢੰਗ ਤਰੀਕਾ ਨਹੀਂ ਹੈਗਾ। ਰੋਗੀ ਔਖਦ ਬਿਨ ਮਰ ਜਾਹੀ, ਰੋਗੀ ਔਖਦ ਬਿਨ ਮਰ ਜਾਹੀ, ਤੇ ਜਗ ਜਗ ਦੇ ਸਮੇਂ ਜਦੋਂ ਕੋਈ ਸਿੱਖ ਜ਼ਖਮੀ ਹੋ ਜਾਂਦਾ ਹੈ ਤਾਂ ਉਹ ਰੋਗੀ ਇਲਾਜ ਪੱਖੋਂ ਜੰਗਲ ਦੇ ਵਿੱਚ ਹੀ ਸਿੱਖ ਮਰ ਜਾਂਦਾ ਹੈ। ਗੁਰਬਚਨ ਕੀ ਉਨਕੋ ਆਸ, ਗੁਰਬਚਨ ਕੀ ਉਨਕੋ ਆਸ, ਬਸ ਸਿੱਖਾਂ ਨੂੰ ਗੁਰੂ ਦੇ ਬਚਨਾਂ ਤੇ ਭਰੋਸਾ ਹੈ, ਗੁਰੂ ਦੇ ਬਚਨਾਂ ਤੇ ਵਿਸ਼ਵਾਸ ਹੈ ਕਿ ਸਾਡੇ ਗੁਰੂ ਦੇ ਬਚਨ ਹਨ, ਹਾਨੇ ਹਾਨੇ ਜਿਹੜਾ ਪਾਤਸ਼ਾਹੀ ਸਿੱਖਾਂ ਦੀ ਹੋਵੇਗੀ, ਹਾਨੇ ਹਾਨੇ ਰਾਜ ਸਿੱਖਾਂ ਦਾ ਹੋਵੇਗਾ, ਬਸ ਇਹਨਾਂ ਬਚਨਾਂ ਤੇ ਸਿੱਧਕ ਰੱਖ ਕੇ ਭਰੋਸਾ ਰੱਖ ਕੇ ਸਿੱਖ ਜਿਹੜੇ ਇੰਨੀਆਂ ਮੁਸ਼ਕਲਾਂ ਦੇ ਵਿੱਚ ਵੀ ਜੂਝਦੇ ਹਨ। ਯਹੀ ਖਜ਼ਾਨਾ ਉਨਕੇ ਪਾਸ, ਯਹੀ ਖਜ਼ਾਨਾ ਉਸਕੇ ਉਨਕੇ ਪਾਸ, ਬਸ ਇਹੋ ਖਜ਼ਾਨਾ ਹੈ ਸਿੱਖਾਂ ਦੇ ਕੋਲ, ਇਹੋ ਬਹੁਤ ਵੱਡਾ ਖਜ਼ਾਨਾ ਹੈ ਸਿੱਧਕ ਭਰੋਸਾ ਵਿਸ਼ਵਾਸ, ਤੇ ਜਿਹਨੂੰ ਗੁਰੂ ਤੇ ਇਹ ਵਿਸ਼ਵਾਸ ਨਹੀਂ, ਜਿਹਨੂੰ ਗੁਰੂ ਤੇ ਇਹ ਭਰੋਸਾ ਨਹੀਂ, ਤਾਂ ਉਹ ਸਿੱਖ ਵੀ ਨਹੀਂ ਗੁਰੂ ਦਾ, ਕਿਉਂਕਿ ਸਿੱਖ ਦਾ ਪਹਿਲਾ ਮੁੱਢਲਾ ਫਰਜ਼ ਹੀ ਇਹ ਹੈ ਕਿ ਆਪਣੇ ਗੁਰੂ ਤੇ ਭਰੋਸਾ ਕਰਨਾ, ਆਪਣੇ ਗੁਰੂ ਤੇ ਵਿਸ਼ਵਾਸ ਕਰਨਾ, ਆਪਣੇ ਗੁਰੂ ਤੇ ਯਕੀਨ ਕਰਨਾ, ਤੇ ਜਿਹੋ ਜਿਹੀ ਵੀ ਹਾਲਾਤ ਵਿੱਚ ਗੁਰੂ ਰੱਖੇ ਉਹੋ ਜਿਹੇ ਹਾਲਾਤ ਵਿੱਚ ਸਿੱਖ ਨੇ ਰਹਿਣਾ ਹੈ। ਚੰਗਾ ਹੈ, ਮੰਦਾ ਹੈ, ਮਾੜਾ ਹੈ, ਜਿੱਦਾਂ ਦਾ ਵੀ ਹੈ, ਉਸ ਹਾਲਾਤ ਦੇ ਵਿੱਚ ਰਹਿੰਦਿਆਂ ਹੋਇਆਂ ਸਤਿਗੁਰੂ ਦੀ ਕਿਰਪਾ ਦੇ ਨਾਲ, ਸਤਿਗੁਰੂ ਦੀ ਸਿਫਤ ਸਲਾਹ ਕਰਨੀ, ਸਤਿਗੁਰੂ ਜੀ ਦੀ ਬੰਦਗੀ ਕਰਨੀ, ਗੁਰੂ ਨੂੰ ਹਿਰਦੇ ਵਿੱਚ ਧਿਆ ਕੇ ਰੱਖਣਾ, ਬਸ ਆਹ ਸਿੱਖਾਂ ਦਾ ਭਰੋਸਾ ਹੈ। ਤੇ ਸਿੱਖ ਇਸੇ ਭਰੋਸੇ ਦੇ ਯਕੀਨ ਦੇ ਉੱਤੇ ਜੰਗਲਾਂ ਬੇਲਿਆਂ ਦੇ ਵਿੱਚ ਵੀ ਚੜ੍ਹਦੀ ਕਲਾ ਵਿੱਚ ਰਹਿੰਦੇ ਹਨ। ਪਰ ਜੇ ਅੱਜ ਵਰਤਮਾਨ ਵਿੱਚ ਵੇਖ ਲਈਏ, ਸਹੂਲਤ ਸਾਡੇ ਕੋਲ ਹਰ ਕੋਈ ਹੈ, ਰਹਿਣ ਨੂੰ, ਖਾਣ ਨੂੰ, ਪੀਣ ਨੂੰ, ਆਉਣ ਨੂੰ, ਜਾਣ ਨੂੰ, ਸਾਰਾ ਕੁਝ ਸਾਡੇ ਕੋਲ ਹੈ। ਪਰ ਅੱਜ ਸਾਡੇ ਕੋਲ ਸਭ ਤੋਂ ਵੱਡੀ ਕਮੀ ਕੀ ਹੈ? ਗੁਰੂ ਤੇ ਭਰੋਸਾ ਨਹੀਂ ਹੈ, ਸਾਡੇ ਕੋਲ ਗੁਰੂ ਦਾ ਵਿਸ਼ਵਾਸ ਗਵਾਚ ਗਿਆ ਹੈ। ਕਿਉਂਕਿ ਜੇ ਭਰੋਸਾ ਹੁੰਦਾ, ਵਿਸ਼ਵਾਸ ਹੁੰਦਾ, ਤੇ ਸਿੱਖ ਨੇ ਕਰਮ ਕਾਂਡਾਂ ਵਿੱਚ ਨਹੀਂ ਸੀ ਪੈਣਾ। ਮੇਰੇ ਕਹਿਣ ਤੋਂ ਮੁਰਾਦ ਕਿ ਸਿੱਖ ਨੇ ਸ਼ਰਾਧਾਂ ਦੇ ਚੱਕਰਾਂ ਵਿੱਚ ਨਹੀਂ ਸੀ ਪੈਣਾ, ਸਿੱਖ ਨੇ ਪਿੱਤਰਾਂ ਦੇ ਚੱਕਰਾਂ ਵਿੱਚ ਨਹੀਂ ਸੀ ਪੈਣਾ। ਬਸ ਆਹ ਜਿਹੜਾ ਭਰੋਸਾ ਜਿਹੜਾ ਸਿੱਖ ਦੇ ਕੋਲ ਜਿਹੜਾ ਕਰਮ ਕਾਂਡ ਪੈ ਗਿਆ, ਤੇ ਗੁਰੂ ਦਾ ਭਰੋਸਾ ਜਿਹੜਾ ਵਾ ਉੱਠ ਗਿਆ। ਭਰੋਸਾ ਨਹੀਂ ਰਿਹਾ ਅੱਜ ਕੱਲ੍ਹ ਗੁਰੂ ਦਾ, ਕਿਉਂਕਿ ਜੇ ਗੁਰੂ ਦਾ ਭਰੋਸਾ ਹੁੰਦਾ ਤੇ ਜੇ ਪਿੱਤਰਾਂ ਦਾ ਉਧਾਰ ਕਰਨਾ ਹੈ ਤੇ ਗੁਰੂ ਨੇ ਫਿਰ ਤਰੀਕਾ ਵੀ ਦੱਸਿਆ, ਜਿਹੜਾ ਆਹ ਕਰਮ ਕਾਂਡ ਤਰੀਕਾ ਆਪਾਂ ਵਰਤ ਰਹੇ ਹਾਂ ਉਹ ਤਰੀਕੇ ਦਾ ਖੰਡਨ ਕੀਤਾ ਹੈ ਬਾਣੀ ਵਿੱਚ, ਤੇ ਸਤਿਗੁਰੂ ਨੇ ਪਿੱਤਰਾਂ ਦਾ ਉਧਾਰ ਕਰਨ ਵਾਸਤੇ ਤਰੀਕਾ ਵੀ ਦੱਸਿਆ ਹੈ। ਕਿਉਂਕਿ ਸਤਿਗੁਰੂ ਨੇ ਜੇ ਬਿਮਾਰੀ ਦੱਸੀ ਹੈ ਤੇ ਉਹਦਾ ਇਲਾਜ ਵੀ ਦੱਸਿਆ ਹੈ ਬਾਣੀ ਦੇ ਵਿੱਚ। ਜੇ ਮਨੁੱਖ ਨੂੰ ਹਉਮੈ ਦਾ ਰੋਗ ਹੈ ਤੇ ਸਤਿਗੁਰੂ ਨੇ ਹਉਮੈ ਦੇ ਰੋਗ ਦਾ ਇਲਾਜ ਦੱਸਿਆ ਹੈ। ਜੇ ਮਨੁੱਖ ਵਹਿਮੀ ਹੈ, ਭਰਮ ਵਿੱਚ ਹੈ, ਤੇ ਸਤਿਗੁਰੂ ਨੇ ਭਰਮ ਤੇ ਵਹਿਮ ਦਾ ਇਲਾਜ ਵੀ ਦੱਸਿਆ ਹੈ ਬਾਣੀ ਦੇ ਵਿੱਚ। ਤੇ ਜੇ ਮਨੁੱਖ ਜਿਹੜਾ ਪੁੱਠੇ ਰਾਹ ਤੇ ਪੈ ਜਾਵੇ ਤੇ ਸਤਿਗੁਰੂ ਨੇ ਤਰੀਕਾ ਦੱਸਿਆ ਕਿ ਜੁਗਤੀ ਦੱਸੀ ਹੈ ਕਿ ਸਿੱਖ ਤੋਂ ਕਿਹੜੇ ਢੰਗ ਤਰੀਕੇ ਜੁਗਤੀ ਨਾਲ ਸਿੱਧੇ ਰਾਹ ਤੇ ਆ ਸਕਦਾ ਹੈ। ਤੇ ਜੇ ਮਨੁੱਖ ਨੂੰ
अपने पितरां दा उद्धार करना है ते बाणी दे मुताबक आ जिहड़े दालां केले सेब चढ़ाउण दे नाल जां पितरां दा उद्धार करना चाहुंदे हन बाणी दे मुताबक इहदा कुछ भी नहीं जे होना पर जे उद्धार सचमुच करना है तां सतगुरु जी कहिंदे जिस सिमरत सब किल बिख नासे पितरी होए उद्धारो सतगुरु जी कहिंदे जे सचमुच पितरां दा उद्धार करना चाहुंदे जे ते फिर नाम सिमरन दे नाल जुड़ जावो क्योंकि नाम सिमरन ने ही तुहाडे पितरां दा उद्धार करवाउणा है। सतगुरु जी ने बाणी विच कहा प्रहलाद जन के एक ही कुल उधारे वो एक ही कुलां दे विच जिहड़े पितर साडे मर गए ने वह भी आउंदे हन। सतगुरु जी कहिंदे जे इन्हां दा उद्धार करना जे ते फिर नाम सिमरन विच जुड़ जावो क्योंकि नाम सिमरन ने ही तुहानूं उतारना है, इस यकीन ने इस विश्वास ने ही तुहानूं उतारना है। ते जे समझ लो कि सार पिछो जिहड़ा सराह दे दिन मना लवांगे असी दाला सब्जियां चढ़ा देवांगे दुध चढ़ा देवांगे कि साडे पितरां दा उद्धार हो जाएगा। सतगुरु जी कहिंदे फिर बाणी विच स्पष्ट तौर ते जीवित पितर ना माने को मूए सराध कराई जिंदियां नूं पाणी पुछण वास्ते कोई राजी नहीं है, भुखे मारदे हन ते मरन तों बाद फिर सराध करदे। सतगुरु जी कहिंदे कित्थे उद्धार कर लवोगे, इदां उद्धार नहीं होवेगा। जे उद्धार करना है ते तरीका इको है, नाम सिमरन भरोसा गुरु दा गुरु ते यकीन, ते जे इस यकीन नूं आपां बना लिया ते फिर सानूं कर्म कांड दे विचों आपां अपने आप निकल जावांगे क्योंकि सतगुरु ने सानूं नरोल सिख बनाया है ते नरोल सिख ओह है जिहड़ा गुरु दे भाणे विच जलदा है क्योंकि सो सिख सखा बंदप है भाई, जो गुर के भाणे विच आवै अपने भाणे जो चले भाई विछड़ चोटा खावे, जिहड़ा अपनी मन दे मत पिछे चलदा है उन्हें फिर चोटा खानी और जिन्ने मर्जी श्राद मनाई जावे वो जिन्ने मर्जी कर्म कांड करी जावे उहदा किते भी जिहड़ा उधार नहीं होना। यह मैं नहीं कह रहा, यह सतगुरु की बाणी कह रही है। तो जिहड़ा विश्वास साडे वड्डे वडेरियां दा गुरु ते ही, जिहड़ा भरोसा साडे वड्डे वडेरियां दा गुरु ते सी ਉਹ ਵਿਸ਼ਵਾਸ ਆਪਾਂ ਗੁਰੂ ਤੇ ਲੈ ਕੇ ਆਈਏ ਕਿਉਂਕਿ ਜਾ ਕੇ ਰਿਦੇ ਵਿਸ਼ਵਾਸ ਪ੍ਰਭ ਆਇਆ, ਜਿਹਦੇ ਮਨ ਦੇ ਵਿੱਚ ਵਿਸ਼ਵਾਸ ਆ ਗਿਆ ਸਤਿਗੁਰੂ ਤੇ ਭਰੋਸਾ ਆ ਗਿਆ ਸਤਿਗੁਰੂ ਜੀ ਕਹਿੰਦਾ ਉਹਦਾ ਪਾਰ ਉਤਾਰਾ ਹੋ ਹੀ ਜਾਵੇਗਾ, ਉਹਦਾ ਜੀਵਨ ਸਫਲਾ ਹੀ ਸਫਲਾ ਹੈ। ਤੇ ਬਸ ਸਾਡੇ ਵੱਡੇ ਵਡੇਰਿਆਂ ਦੇ ਕੋਲ ਅਜਿਹੀ ਖਜ਼ਾਨੋ ਉਸਕੇ ਉਨਕੇ ਪਾਸ, ਇਹੋ ਖਜ਼ਾਨਾ ਸੀ ਸਾਡੇ ਵੱਡੇ ਵਡੇਰਿਆਂ ਤੋਂ, ਜਿਹੜਾ ਖਜ਼ਾਨਾ ਸਾਡੇ ਕੋਲ ਗਵਾਚਾ ਹੋਇਆ ਵਾ। ਤੇ ਜੇ ਉਸ ਖਜ਼ਾਨੇ ਨੂੰ ਆਪਾਂ ਪ੍ਰਾਪਤ ਕਰਨਾ ਚਾਹੁੰਦੇ ਹਾਂ ਤੇ ਫਿਰ ਗੁਰੂ ਤੇ ਭਰੋਸਾ ਕਰੀਏ, ਗੁਰੂ ਤੇ ਯਕੀਨ ਕਰੀਏ, ਗੁਰੂ ਤੇ ਵਿਸ਼ਵਾਸ ਕਰਦਿਆਂ ਹੋਇਆ ਜੋ ਗੁਰ ਕਹੇ ਸੋਈ ਪਲ ਮਾਨੋ, ਹਰ ਹਰ ਕਥਾ ਨਿਰਾਲੀ, ਸਤਿਗੁਰ ਜੀ ਦੇ ਬਚਨਾਂ ਤੇ ਪੈਰਾ ਦੇਈਏ ਅਤੇ ਇਹਨਾਂ ਵਹਿਮਾਂ ਭਰਮਾਂ ਕਰਮ ਕਾਂਡਾਂ ਚੋਂ ਬਾਹਰ ਨਿਕਲੀਏ ਤਾਂ ਜੋ ਸਾਡਾ ਵੀ ਉਧਾਰ ਹੋਵੇ ਤੇ ਨਾਮ ਸਿਮਰਨ ਨਾਲ ਜੁੜ ਕੇ ਸਾਡੇ ਪਿੱਤਰਾਂ ਦਾ ਵੀ ਉਧਾਰ ਹੋ ਜਾਵੇ ਤੇ ਸਾਡੀਆਂ ਆਉਣ ਵਾਲੀਆਂ ਕੁੱਲਾਂ ਦਾ ਵੀ ਉਧਾਰ ਹੋ ਜਾਵੇਗਾ। ਸਤਿਗੁਰੂ ਜੀ ਕਿਰਪਾ ਕਰਨ, ਭਾਈ ਰਤਨ ਸਿੰਘ ਜੀ ਅਗਲੇਰੇ ਪ੍ਰਸੰਗ ਨੂੰ ਕਿਵੇਂ ਕਲਮਬੰਦ ਕਰਦੇ ਹਨ ਉਹ ਵਿਚਾਰ ਆਪਾਂ ਕੱਲ੍ਹ ਦੇ ਦੀਵਾਨਾਂ 'ਚ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਗੁਰੂ ਅਤੇ ਸੰਗਤ ਬਖਸ਼ਣਹਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।